ਸ਼ਾਇਦ ਮੇਰੀ ਜਵਾਨ ਤਿੱਕੇ ਗੱਲ ਲਿਖੀ ਹੈ ਕਿ ਸਾਡਾ ਰੋਪੜ ਨਾਲ ਤੁਹਾਡਾ ਭੇਦਭਾਵ ਹੋ ਰਿਹਾ ਹੈ। ਮੈਂ ਰਾਣਾ ਜੀ ਨੂੰ ਵੀ ਬੇਨਤੀ ਕਰਾਂ, ਤੁਸੀਂ ਇੱਥੇ ਕਹਿ ਕੇ ਜਾਣਾ ਐਮ ਪੀ ਸਾਹਿਬ ਨੂੰ ਕਿ ਸਾਰਾ ਫੰਡ ਰੋਪੜ ਹਲਕੇ ਨੂੰ ਦਿੱਤਾ ਜਾਣਾ ਚਾਹੀਦਾ ਹੈ। ਦਦੂਆ ਸਾਹਿਬ, ਮੈਨੂੰ 3 ਕਰੋੜ ਗ੍ਰਾਂਟ ਮਿਲਦੀ, 2 ਕਰੋੜ ਨਹੀਂ ਮਿਲਦੀ, ਬਹੁਤਾ ਤਾਂ ਨਹੀਂ, 1,20,00,000 ਰੁਪਈਆ ਮੈਂ ਰੋਪੜ 'ਚ ਦਿੰਦਾ ਵਾ। ਕਿਤੇ ਤੁਹਾਡੀ ਜਾਣਕਾਰੀ 'ਚ ਕਮੀ ਹੈ, ਉਹਨੂੰ ਠੀਕ ਕਰੋ। ਔਰ ਜੇ ਪਿਛਲੇ 3 ਸਾਲ ਦਾ ਰਿਕਾਰਡ ਕੱਢੋ ਤਾਂ ਘੱਟੋ ਘੱਟ 4-5 ਕਰੋੜ ਰੁਪਈਆ ਮੈਂ ਰੋਪੜ ਹਲਕੇ 'ਚ ਦਿੱਤਾ ਵਾ। ਉਂਝ ਤਾਂ ਆਮ ਆਦਮੀ ਪਾਰਟੀ ਤੋਂ ਕਾਂਗਰਸ ਵਿੱਚ ਜਾਣ ਅਤੇ ਫਿਰ ਕਾਂਗਰਸ ਤੋਂ ਆਪ ਵੱਲ ਆਉਣ ਕਾਰਨ ਰੂਪਨਗਰ ਤੋਂ ਵਿਧਾਇਕ ਅਮਰਜੀਤ ਸਿੰਘ ਸੰਧੂਆ ਪਿਛਲੇ ਕਾਫੀ ਸਮੇਂ ਤੋਂ ਚਰਚਾ ਵਿੱਚ ਨੇ, ਪਰ ਅਮਰਜੀਤ ਸਿੰਘ ਸੰਧੂਆ ਦੇ ਨਾਲ ਨਾਲ ਵਿਧਾਨ ਸਭਾ ਸਪੀਕਰ ਰਾਣਾ ਕੇਪੀ ਸਿੰਘ ਉਦੋਂ ਇੱਕ ਵਾਰ ਫਿਰ ਸੁਰਖੀਆਂ ਦਾ ਹਿੱਸਾ ਬਣ ਗਏ ਜਦੋਂ ਰੂਪਨਗਰ ਵਿੱਚ ਇੱਕ ਸਮਾਗਮ ਦੌਰਾਨ ਸਟੇਜ 'ਤੇ ਹੀ ਵਿਧਾਇਕ ਸੰਧੂਆ ਅਤੇ ਸਪੀਕਰ ਰਾਣਾ ਕੇਪੀ ਸਿੰਘ ਇੱਕ ਦੂਜੇ ਨਾਲ ਮੇਣੋ ਮੇਣੀ ਹੋ ਗਏ। ਵਿਧਾਇਕ ਅਮਰਜੀਤ ਸਿੰਘ ਸੰਧੂਆ ਨੇ ਸਟੇਜ ਤੋਂ ਖੜ ਕੇ ਸ਼ਰੇਆਮ ਹੀ ਕਹਿ ਦਿੱਤਾ ਕਿ ਸਪੀਕਰ ਸਾਹਿਬ ਇਸ ਵਾਰੀ ਸਾਰੀ ਗ੍ਰਾਂਟ ਰੂਪਨਗਰ ਨੂੰ ਦੇ ਦਿਓ ਕਿਉਂਕਿ ਰੂਪਨਗਰ ਦਾ ਪਿਛਲੇ 3 ਸਾਲਾਂ ਵਿੱਚ ਵਿਕਾਸ ਹੀ ਨਹੀਂ ਹੋ ਰਿਹਾ। ਇਹਨਾਂ ਦੀ ਮਿਹਨਤ ਸਦਕਾ, ਇਹਨਾਂ ਦੀ ਕਮਾਈ ਸਦਕਾ ਹੈ ਕਿ ਸਾਡੇ ਇਲਾਕੇ ਨੂੰ ਨੂਰਪੁਰ ਇਲਾਕੇ ਤੋਂ ਵੀ ਜਾਂ ਸਾਡਾ ਜਿਹੜਾ ਆਨੰਦਪੁਰ ਇਲਾਕਾ ਹੈ, ਜਿੰਨਾ ਵੀ ਗੁੱਜਰ ਸਮਾਜ ਹੈ, ਇਹਨਾਂ ਨੂੰ ਇੱਕ ਬਹੁਤ ਇਲਾਕੇ ਨੂੰ ਮਾਣ ਸਨਮਾਨ ਦਿੱਤਾ ਗਿਆ ਹੈ ਇਹ ਸਾਡੇ ਲੀਡਰਾਂ ਸਾਹਿਬਾਨ ਵੱਲੋਂ। ਔਰ ਮੈਂ 10 ਗ੍ਰਾਂਈ ਸਾਹਿਬ ਤਾਂ ਮੇਰੇ ਘਰ ਦੇ ਪਰਿਵਾਰ ਦੇ ਮੈਂਬਰ ਹੈ, ਮੇਰੇ ਨਾਲ ਵੀ ਇਹਨਾਂ ਦਾ ਪਰਿਵਾਰਕ ਸੰਬੰਧ ਹੈ। ਮੈਂ ਇਹਨਾਂ ਨੂੰ ਬੇਨਤੀ ਵੀ ਕਰਾਂਗਾ ਕਿ ਕਿਸ ਤਰ੍ਹਾਂ ਆਨੰਦਪੁਰ ਇਲਾਕੇ ਦਾ ਅਸੀਂ ਵਿਕਾਸ ਕਰਨਾ, ਉਸੇ ਤਰ੍ਹਾਂ ਰੋਪੜ ਦਾ ਵਿਕਾਸ ਵੀ ਕਰਨਾ ਹੈ ਕਿ ਰੋਪੜ ਕਿਤੇ ਪਿੱਛਾ ਨਾ ਰਹਿ ਜਾਵਾ। ਜਦੋਂ ਵੀ ਮੈਂ ਮੀਟਿੰਗਾਂ ਵਿੱਚ ਜਾਂਦਾ ਹੈ, ਮੈਂ ਕੋਈ ਕਹਿਣ ਤੋਂ ਗਰੇਜ ਨਹੀਂ ਕਰਦਾ, ਹਮੇਸ਼ਾ ਮੈਂ ਸੱਚਾਈ ਵਾਲੀ ਗੱਲ ਬੋਲਦਾ ਹੈ ਹਮੇਸ਼ਾ ਜ਼ਿੰਦਗੀ 'ਚ। ਸ਼ਾਇਦ ਮੇਰੀ ਜਵਾਨ ਤਿੱਕੇ ਗੱਲ ਲਿਖੀ ਹੈ ਕਿ ਸਾਡਾ ਰੋਪੜ ਨਾਲ ਤੁਹਾਡਾ ਭੇਦਭਾਵ ਹੋ ਰਿਹਾ ਹੈ। ਐਮ ਪੀ ਸਾਹਿਬ ਬੈਠੇ ਹੈ, ਜਿਹੜਾ ਰੋਪੜ ਹਲਕਾ ਹੈ, ਇੱਕ ਦਿਨ ਅਸੀਂ ਬੈਠੇ ਤੇ ਮੀਟਿੰਗ ਐਮ ਪੀ ਸਾਹਿਬ ਵੀ ਲੈ ਰਹੇ ਤੇ ਕਿ ਰੋਪੜ ਹਲਕੇ 'ਚ ਸਭ ਤੋਂ ਘੱਟ ਫੰਡ ਆ ਰਹੇ ਹੈ। ਮੈਂ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਨੀ ਹੈ, ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕਰੀਏ ਕਿ ਰੋਪੜ ਨਾਲ ਭੇਦਭਾਵ ਭਾਈ ਕਿਉਂ ਕਰ ਰਹੇ ਹੋ ਤੁਸੀਂ। ਐਮ ਪੀ ਸਾਹਿਬ, ਹੁਣ ਤੁਸੀਂ ਜਿਹੜੇ ਫੰਡ ਹੈ ਇਸ ਰੋਪੜ ਜ਼ਿਲ੍ਹੇ ਦੇ, ਉਹ ਸਾਰੇ ਰੋਪੜ ਹਲਕੇ ਨੂੰ ਦੇਣੇ ਹੈ ਕਿਉਂਕਿ ਸਪੀਕਰ ਸਾਹਿਬ ਤੇ ਉੱਧਰ ਮੰਤਰੀ ਸਾਹਿਬ ਬੈਠੇ ਚੰਕੌਰ ਸਾਹਿਬ ਵਿੱਚ, ਇਹਨਾਂ ਨੂੰ 2-2 ਕਰੋੜ ਰੁਪਏ ਇੱਕ ਹਲਕੇ ਸਾਲ ਦਾ ਮਿਲਦਾ ਹੈ। ਉੱਧਰ ਵਰਤੀ ਜਾਂਦੇ ਪੈਸੇ, ਸਾਡੇ ਰੋਪੜ ਵੱਲ ਕੋਈ ਧਿਆਨ ਨਹੀਂ ਰੱਖਦਾ, ਜਿਹੜਾ ਤੁਹਾਡਾ ਫੰਡ ਹੈ। ਮੈਂ ਰਾਣਾ ਜੀ ਨੂੰ ਵੀ ਬੇਨਤੀ ਕਰਾਂ, ਤੁਸੀਂ ਇੱਥੇ ਕਹਿ ਕੇ ਜਾਣਾ ਐਮ ਪੀ ਸਾਹਿਬ ਨੂੰ ਕਿ ਸਾਰਾ ਫੰਡ ਰੋਪੜ ਹਲਕੇ ਨੂੰ ਦਿੱਤਾ ਜਾਣਾ ਚਾਹੀਦਾ ਹੈ ਤਾਂ ਜੋ ਰੋਪੜ ਹਲਕਾ ਕਿਤੇ ਪਿੱਛਾ ਨਾ ਰਹਿ ਜਾਵਾ। ਬਾਕੀ ਮੁੱਖ ਮੰਤਰੀ ਸਾਹਿਬ ਨੇ, ਪੰਜਾਬ ਨੇ ਸ਼ਨੀਵਾਰ ਨੂੰ ਮੀਟਿੰਗ ਹੋਈ ਸੀ ਸਪੀਕਰ ਸਾਹਿਬ ਵਿੱਚ, ਤੇ ਉਹਨਾਂ ਨੇ ਪੂਰੀਆਂ ਹਲਕੇ ਦੀਆਂ ਮੰਗਾਂ, ਜਿੰਨੇ ਵੀ ਲੋਕਾਂ ਨੂੰ ਪੈਸੇ ਚਾਹੀਦੇ, ਉਹ ਕਹਿੰਦੇ ਖੁਦ ਦਿੱਲੀ ਨਾਲ ਤੁਹਾਡੇ ਇਲਾਕੇ ਦਾ ਵਿਕਾਸ ਕਰਨਾ। ਇਸ ਤੋਂ ਬਾਅਦ ਵਾਰੀ ਆਈ ਵਿਧਾਨ ਸਭਾ ਸਪੀਕਰ ਰਾਣਾ ਕੇਪੀ ਸਿੰਘ ਦੀ, ਜਿਨ੍ਹਾਂ ਨੇ ਸਟੇਜ ਤੋਂ ਖੜ ਕੇ ਆਪਣੇ ਨਾਲ ਹੀ ਬੈਠੇ ਵਿਧਾਇਕ ਅਮਰਜੀਤ ਸਿੰਘ ਸੰਧੂਆ ਨੂੰ ਰੂਪਨਗਰ ਨੂੰ ਦਿੱਤੀਆਂ ਗ੍ਰਾਂਟਾਂ ਤਾਂ ਗਿਣਵਾਈਆਂ ਹੀ, ਨਾਲ ਹੀ ਆਪਣੀ ਜਾਣਕਾਰੀ ਦਰੁਸਤ ਕਰਨ ਦੀ ਤਾਕੀਦ ਵੀ ਕਰ ਦਿੱਤੀ। ਸੰਧੂਆ ਸਾਹਿਬ, ਮੈਨੂੰ 3 ਕਰੋੜ ਗ੍ਰਾਂਟ ਮਿਲਦੀ, 2 ਕਰੋੜ ਨਹੀਂ ਮਿਲਦੀ ਹੈ, ਤੇ 3 ਵਿੱਚੋਂ ਬਹੁਤਾ ਤਾਂ ਨਹੀਂ, 1,20,00,000 ਰੁਪਈਆ ਮੈਂ ਰੋਪੜ 'ਚ ਦਿੱਤਾ ਵਾ। ਰੋਪੜ ਦਾ ਕੋਈ ਸਕੂਲ ਨਹੀਂ ਜਿਹਨੂੰ ਮੈਂ 5 ਲੱਖ ਤੇ ਘੱਟ ਦਿੱਤਾ ਹੋਵੇ, ਰੋਪੜ ਦੀ ਕੋਈ ਸੰਸਥਾ ਨਹੀਂ ਜਿਹਨੂੰ ਮੈਂ 5 ਲੱਖ ਤੋਂ ਘੱਟ ਦਿੱਤਾ ਹੋਵੇ, ਰੋਪੜ ਦੀ ਗਊਸ਼ਾਲਾ, ਰੋਪੜ ਦੀਆਂ ਤਮਾਮ ਮੰਦਰ, ਰੋਪੜ ਦੀਆਂ ਤਮਾਮ ਸੰਸਥਾਵਾਂ, ਮੈਂ ਸਭ ਨੂੰ ਪੈਸੇ ਦਿੱਤੇ ਹੈ। ਔਰ ਜੇ ਪਿਛਲੇ 3 ਸਾਲ ਦਾ ਰਿਕਾਰਡ ਕੱਢੋ ਤਾਂ ਘੱਟੋ ਘੱਟ 4-5 ਕਰੋੜ ਰੁਪਈਆ ਮੈਂ ਰੋਪੜ ਹਲਕੇ 'ਚ ਦਿੱਤਾ ਵਾ, ਉਹਦਾ ਰਿਕਾਰਡ ਮੌਜੂਦ ਹੈ। ਕੋਈ ਮਾਈ ਦਾ ਲਾਲੀ ਕਹਿ ਸਕਦਾ ਸਾਨੂੰ ਪੈਸੇ ਨਹੀਂ ਮਿਲੇ? ਸੋ ਉਹਦੇ 'ਚ ਕਿਤੇ ਥੋੜੀ ਜਾਣਕਾਰੀ 'ਚ ਕਮੀ ਹੈ, ਉਹਨੂੰ ਠੀਕ ਕਰੋ, ਪਤਾ ਕਰਿਆ ਕਰੋ।
ਕੋਈ ਪਿੰਡ ਨਹੀਂ ਨੂਰਪੁਰ ਬੇਦੀ ਚ ਜਿੱਥੇ ਪੈਸੇ ਨਹੀਂ ਦਿੱਤੇ ਦਿੱਤੇ ਆ, ਲੇਕਿਨ ਲੋੜਵੰਦਾਂ ਨੂੰ ਦਿੱਤੇ ਆ, ਆਪਣੇ ਬੰਦਿਆਂ ਨੂੰ ਦਿੱਤੇ। ਮੈਨੂੰ ਇਸ ਗੱਲ 'ਚ ਵੀ ਕੋਈ ਡਰ ਨਹੀਂ, ਆਪਣਿਆਂ ਨੂੰ ਇਹ ਦੇਣੇ ਹੁਣ ਅਸੀਂ ਅਕਾਲੀ ਥੋੜ੍ਹੇ ਪਾਲਦੇ ਹਾਂ, ਇਹਦੇ 'ਚ ਕਿਆ ਸ਼ਰਮ ਹੈ? ਇਸ ਗੱਲ 'ਚ ਡਾਂਕੇ ਦੀ ਚੋਟ ਨਾਲ ਪਾਲਦੇ, ਆਪਣੇ ਪਾਲਦੇ ਹਾਂ, ਕਿਆ ਡਰ ਹੈ ਇਸ ਗੱਲ ਦਾ? 10 ਸਾਲ ਸਾਡੇ ਲੀਡਰ ਦਾ, ਸਾਡੇ ਵਰਕਰ ਦਾ ਕੱਦੂ ਕਾਸ਼ ਨਹੀਂ ਕੀਤਾ ਇਹਨਾਂ ਨੇ, ਘਰਾਂ ਦੇ ਨਿਕਲਣੇ ਬੰਦ ਨਹੀਂ ਰੱਖੇ, ਚੰਗੇ ਚੰਗੇ ਕੰਮ ਚੱਲਦੇ ਲੋਕਾਂ ਦੇ ਬਰਬਾਦ ਨਹੀਂ ਕੀਤੇ। ਰੋਪੜ ਜ਼ਿਲ੍ਹੇ 'ਚ ਸੈਂਕੜਾ ਹੀ ਮਸਾਲਾ ਹੈ, ਜਿੱਥੇ ਅੱਜ ਵੀ ਲੋਕਾਂ ਦੇ ਘਰਾਂ 'ਚ ਰੋਟੀ ਨਹੀਂ ਪੱਕਦੀ, ਇਹਨਾਂ ਨੇ 10 ਸਾਲ 'ਚ ਲੋਕਾਂ ਦੇ ਕਾਰੋਬਾਰ ਵੀ ਬੰਦ ਕਰਾਏ। ਅਸੀਂ ਉਹ ਕੰਮ ਨਹੀਂ ਕਰਦੇ, ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਦੇ, ਅਸੀਂ ਦੂਸਰੀ ਪਾਰਟੀ ਦਾ ਕਿਸੇ ਦਾ ਨੁਕਸਾਨ ਨਹੀਂ ਕਰਦੇ, ਇਹ ਸਾਡਾ ਸਬਜੈਕਟ ਨਹੀਂ ਹੈ, ਲੇਕਿਨ ਆਪਣੇ ਦੀ ਮਦਦ ਕਰਨੀ, ਇਹਦੇ 'ਚ ਸਾਨੂੰ ਕੋਈ ਸ਼ਰਮ ਨਹੀਂ ਹੈ, ਆਪਣੇ ਦੀ ਮਦਦ ਕਰਨੀ ਹੁੰਦੀ ਹੈ, ਸਾਰੀ ਦੁਨੀਆ ਕਰਦੀ ਹੈ ਭਾਈ, ਅਸੀਂ ਵੀ ਕਰਦੇ ਹਾਂ ਔਰ ਕਰਾਂਗੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਚੋਣ ਲੜਨ ਵਾਲੇ ਵਿਧਾਇਕ ਸੰਧੂਆ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਵਿੱਚ ਸ਼ਾਮਿਲ ਹੋ ਗਏ ਸੀ। ਉਹਨਾਂ ਦਾ ਦਾਅਵਾ ਸੀ ਕਿ ਕਾਂਗਰਸ ਵਿੱਚ ਸ਼ਾਮਿਲ ਹੋ ਕੇ ਉਹ ਇਲਾਕੇ ਦਾ ਵਿਕਾਸ ਚੰਗੇ ਤਰੀਕੇ ਨਾਲ ਕਰਵਾ ਸਕਣਗੇ, ਪਰ ਪਿਛਲੇ ਦਿਨੀ ਇਹ ਖਬਰਾਂ ਵੀ ਆਈਆਂ ਕਿ ਉਹ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਵਿੱਚ ਜਾ ਰਲੇ ਨੇ। ਅਜਿਹੇ ਵਿੱਚ ਸੰਧੂਆ ਨੇ ਹੁਣ ਇੱਕ ਵਾਰ ਫਿਰ ਤੋਂ ਕਾਂਗਰਸ ਤੇ ਵਿਕਾਸ ਨਾ ਕਰਨ ਦੇ ਇਲਜ਼ਾਮ ਲਾ ਦਿੱਤੇ ਨੇ। ਖੈਰ ਜੋ ਵੀ ਹੋਵੇ, ਇੱਕ ਗੱਲ ਤਾਂ ਸਾਫ਼ ਹੈ ਕਿ ਸੰਧੂਆ ਭਾਵੇਂ ਕਾਂਗਰਸ ਵਿੱਚ ਹੋਣ ਜਾਂ ਨਾ ਹੋਣ, ਇਲਾਕੇ ਵਿੱਚ ਵਿਕਾਸ ਨਾ ਹੋਣ ਦੇ ਇਲਜ਼ਾਮ ਉਹ ਕਾਂਗਰਸ ਦੇ ਸਿਰ ਤੇ ਮੜ ਹੀ ਦਿੰਦੇ ਨੇ। ਰੂਪਨਗਰ ਤੋਂ ਸੱਜਣ ਸਿੰਘ ਸੈਣੀ, ਪੰਜਾਬੀ ਲੋਕ ਚੈਨਲ।